ਕਿਨਾਂ ਜੀ? ਮਨਜਿੰਦਰ ਸਿੰਘ, ਸੰਧੂ ਬੇਕਰੀ। ਸੰਧੂ ਬੇਕਰੀ। ਕਿੱਦਾਂ ਚੋਰੀ ਹੋਈ, ਪਤਾ ਲੱਗਾ ਕੁਛ? ਪਤਾ ਨਹੀਂ, ਸਵੇਰੇ ਪਤਾ ਲੱਗਾ ਜਦੋਂ ਆਈਦਾ ਰੂਟੀਨ ਵਾਲੀ। ਤੇ ਸ਼ਟਰ ਦਾ ਟੁੱਟਾ ਸੀ ਸਾਰਾ ਹੀ, ਤਾਂ ਨੂੰ ਹੋਇਆ ਸੀ। ਕਿੰਨੇ ਵਜੇ ਆਏ ਤੁਸੀਂ ਦੁਕਾਨ ਤੇ? ਅਸੀਂ ਤੇ 6 ਵਜੇ ਆਉਂਦੇ ਜੀ, ਬਾਕੀ ਸਾਡੇ ਘਰ ਦੇ ਆਉਂਦੇ, ਉਹਨਾਂ ਨੇ ਵੇਖਿਆ 5 ਵਜੇ ਆਏ ਸੀ, ਗੁਰਦੁਆਰਾ ਸਾਹਿਬ ਚੱਲੇ ਸੀ। ਅੱਛਾ। ਉਹਨਾਂ ਨੇ ਵੇਖਿਆ ਸ਼ਟਰ ਖੁੱਲ੍ਹਾ, ਫਿਰ ਅਸੀਂ ਆਣ ਕੇ ਵੇਖਿਆ ਸਾਰਾ, ਜਿੱਦਾਂ ਵੇਖ ਲਓ ਗੱਲਾਂ, DVR ਉੱਤੋਂ ਕੈਮਰੇ ਕੁਮਰੇ ਸਾਰੇ ਲੱਗ ਗਏ। ਤੇ ਕਿੰਨਾ ਕੁ ਨੁਕਸਾਨ ਹੋ ਗਿਆ? ਨੁਕਸਾਨ ਵੀ ਹਜੇ ਪਤਾ ਨਹੀਂ ਲੱਗਣ ਦਿਆ, ਘਿਓ ਅਸੀਂ 5-5 ਕਿਲੋ ਵਾਲੇ ਜਿਹੜੇ ਵੱਡੇ, ਨੀਅਰ ਅਬਾਊਟ 25-30 ਹਜ਼ਾਰ ਪਲੱਸ ਹੀ ਹੈ ਜੀ ਹਜੇ, ਬਾਕੀ ਆ ਵੀ ਵੇਖਾਂਗੇ। 8-10 ਹਜ਼ਾਰ ਕੈਸ਼ ਸੀ ਗੱਲੇ 'ਚ ਉਹ ਲੈ ਗਏ, ਅਤੇ ਬਸ ਇਹੋ ਹੀ ਹੈ, ਬਾਕੀ ਨਾਲ ਦੇ ਨਾਲ ਹੀ ਪਤਾ ਲੱਗੂ, ਚੈੱਕ ਕਰਾਂਗੇ। ਪੁਲਿਸ ਹਾਂਜੀ ਆਏ ਸੀ, ਆਪਣਾ ਮੌਕਾ ਵੇਖ ਗਏ, ਅਤੇ ਬਾਕੀ ਹੁਣ ਜਾ ਕੇ ਜਿਸ ਤਰ੍ਹਾਂ ਤੁਹਾਡੀ ਬੇਕਰੀ ਜਿਹੜੀ ਆ ਬਿਲਕੁਲ ਚੌਂਕ ਦੇ ਲਾਗੇ ਆ, ਦੇ ਵਿੱਚ ਨਾਕਾ ਲੱਗੇ ਹੁੰਦਾ ਇੱਥੇ। ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਦੀ, ਕੀ ਗਤੀਵਿਧੀਆਂ ਵਾ, ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ? ਪ੍ਰਸ਼ਾਸਨ ਨੂੰ ਤਾਂ ਹੁਣ ਆਪ ਹੀ ਚਾਹੀਦਾ, ਗਸ਼ਤ ਕਰਨੀ ਚਾਹੀਦੀ ਪੂਰੀ ਆਪਣੀ, ਉਹਨਾਂ ਨੂੰ PCR ਦੀ ਵੀ ਡਿਊਟੀ ਬਣਦੀ ਆ ਕਿ ਦੁਕਾਨ ਸਾਡੇ ਲਾਗੇ ਅੱਜ 4-5 ਚੋਰੀਆਂ ਹੋ ਗਈਆਂ, ਸਾਰੀਆਂ ਦੁਕਾਨਦਾਰੀ, 2 ਵੇਰਕੇ ਬੂਥ 'ਤੇ ਹੋਈਆਂ, 1-2 ਹੋਰ ਸ਼ੋਪਾਂ 'ਤੇ ਹੋਈਆਂ। ਅੱਜ ਜਿਹੜੀਆਂ ਮਿਲਕ ਡੇਅਰੀਆਂ ਨੂੰ ਜਿਹੜਾ ਨਿਸ਼ਾਨਾ ਬਣਾਇਆ ਗਿਆ ਅੱਜ ਦਾ, ਮੈਂ ਤਾਂ ਇਹੋ ਸਮਝਦਾ ਫਿਰ ਦੁੱਧ ਵਾਲੀਆਂ ਡੇਅਰੀਆਂ 'ਤੇ ਹੋਇਆ, ਕਿਉਂਕਿ ਵੇਰਕਾ ਬੂਥ ਜਿਹੜਾ ਸਿਵਲ ਹੋਸਪਿਟਲ ਦੇ ਬਾਹਰ ਉਹਦੀ ਵੀ ਹੋਈ ਆ, ਅਤੇ ਆਪਣੀ ਮੇਨ ਜਿਹੜੀ ਆ ਸੰਧੂ ਬੇਕਰੀ ਆ ਦੀ ਵੀ ਹੋ ਗਈ। ਹਾਂਜੀ, ਅਤੇ ਜਿਹੜੀ ਦੁਕਾਨ 'ਤੇ ਚੋਰੀ ਹੋਈ ਆ, ਕੀ ਨਾਂ ਦੁਕਾਨ ਦਾ? ਅਮਰ ਸਵੀਟਸ ਪੱਟੀਆਂ ਨੇ। ਅਤੇ ਕਿਸ ਤਰ੍ਹਾਂ ਚੋਰੀ ਹੋਈ ਪਤਾ ਲੱਗਾ? ਇਹ ਗੁਆਂਢੀਆਂ ਦੇ ਕੈਮਰੇ ਤੋਂ ਪਤਾ ਲੱਗਾ, ਉਹਨਾਂ ਦਾ ਕੈਮਰਾ ਪਹਿਲਾਂ ਤੋੜਿਆ ਸੀਗਾ 4:15 ਟਾਈਮ। ਅੱਛਾ ਜੀ। ਇੱਕ ਗੱਡੀ ਰੁਕੀ ਆ ਕੇ, ਗੱਡੀ ਰੁਕਣ ਤੋਂ ਬਾਅਦ ਉਹਨਾਂ ਨੇ ਪਹਿਲਾਂ ਕੈਮਰਾ ਤੋੜਿਆ, ਕੈਮਰੇ 'ਚ ਉਹਨਾਂ ਦੇ ਫੋਟੋ ਹੀ ਆਈ ਆ ਗੱਲੇ। ਅੱਛਾ। ਅਤੇ ਕੈਮਰੇ 'ਚ ਕੋਈ ਨੰਬਰ ਆਇਆ ਸ਼ੋ ਕੋਈ ਹੋਇਆ ਗੱਡੀ ਦਾ? ਕੁਛ ਨਹੀਂ, ਕਿਉਂਕਿ ਉਹ ਜਾਂ ਲਾਈਟਾਂ ਚੱਲਦੀਆਂ ਹੈਗੀਆਂ, ਉਹਦੇ ਕਰਕੇ ਕੋਈ ਨੰਬਰ ਤੋੜ ਗਿਆ। ਅਤੇ ਤੁਹਾਡੀ ਦੁਕਾਨ ਦਾ ਜਾਂ ਸ਼ਟਰ ਚੁੱਕ ਕੇ ਕੀਤਾ? ਹਾਂਜੀ, ਉਹ ਲੱਗਣ ਇੱਦਾਂ ਹੀ ਦਿਆ ਕਿ ਜਿਵੇਂ ਗੱਡੀ ਦੇ ਪਿੱਛੇ ਸੰਗਲ ਸੁੰਗਲ ਪਾ ਕੇ ਸ਼ਟਰ ਖਿੱਚਿਆ, ਕਿਉਂਕਿ ਸਫਲ ਦਾ ਕੋਈ ਨਿਸ਼ਾਨ ਨਹੀਂ, ਨਾ ਟਾਇਰ ਖਿੱਚੇ ਗਏ, ਉਹ ਖਿੱਚੇ ਗਿਆ, ਖਿੱਚਣ ਦੇ ਨਾਲ ਸ਼ਟਰ ਬਾਹਰ ਚਲੇ ਗਿਆ, ਟੁੱਟ ਗਿਆ ਸਾਰਾ ਸ਼ਟਰ। ਕਿੰਨੀਆਂ ਸ਼ਹਿਰ ਵਿੱਚ ਹੋਰ ਵੀ ਵਾਰਦਾਤਾਂ ਹੀ ਆ? ਰਾਤ ਤੇ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਇਸ ਸੰਬੰਧ ਵਿੱਚ? ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਥੋੜ੍ਹਾ ਜਿਹਾ ਗਲੀ ਦੇ ਲਾਗੇ ਦੇ ਜ਼ਿਆਦਾ ਹੀ ਹੁੰਦੇ ਨੇ ਕੰਮ, ਥੋੜ੍ਹਾ ਜਿਹਾ ਸਾਡੇ ਵਰਗਿਆਂ ਲਈ ਖਿਆਲ ਰੱਖਿਆ ਕਰਨ, ਰਾਤੀ ਚੱਕਰ ਚੁੱਕਰ ਲਾਉਂਦੇ ਰਿਹਾ ਕਰਨ, ਹਾਈਵੇ ਆ ਇਹ ਤਾਂ ਮੇਨ ਹਾਈਵੇ, ਇੱਥੇ ਤਾਂ ਲਾਉਂਦੇ ਵੀ ਹੋਣਗੇ, ਜ਼ਰੂਰ ਲਾਉਂਦੇ ਹੋਣਗੇ, ਪਰ ਹੁਣ ਕਿਹੜਾ ਕੰਮ ਹੋ ਗਿਆ ਉਹਦੇ ਲਈ ਕੁਛ ਕਹਿ ਨਹੀਂ ਸਕਦੇ। ਸਰ ਕੀ ਮੰਗ ਕਰਦੇ ਹੋ ਤੁਸੀਂ ਹੁਣ? ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਰਾਤੀ PCR ਵਾਲੇ ਤਾਂ ਚੱਕਰ ਲਾਉਂਦੇ ਰਹਿੰਦੇ, ਪਰ ਹਰ ਚੌਂਕ 'ਚ ਜੇ ਪੁਲਿਸ ਵਾਲੇ ਹੋਣ, ਰਾਤੀ ਜਿਹੜੀ ਆ ਵਾਰਦਾਤਾਂ ਜਿਹੜੀ ਉਹਨਾਂ ਨੂੰ ਰੋਕਿਆ ਜਾ ਸਕਦਾ ਜੇ ਚੌਂਕਾਂ ਦੇ ਵਿੱਚ ਲੱਗੇ ਹੋਣ, ਕਿਉਂਕਿ ਪੁਲਿਸ ਵਾਲਿਆਂ ਦਾ ਜੋ ਵੀ ਆ ਰੋਲ ਉਹ ਕਰਦੇ ਤਾਂ ਹੋਏ ਹੀ ਆਪਣਾ, PCR ਵਾਲੇ ਆਉਂਦੇ ਨੇ, ਅਤੇ ਬਸ ਉਹ ਸਾਡੇ ਵਰਗਿਆਂ ਦਾ ਖਿਆਲ ਰੱਖਿਆ ਜਾਵੇ। ਹਾਂਜੀ। ਤੁਹਾਡੀ ਪੇਮੈਂਟ ਪਈ ਸੀ ਕਿੱਥੇ, ਕਿਹੜੀ ਗੱਲ? ਉਹ ਦੂਜਾ ਗੱਲਾਂ ਸੀਗਾ ਨਾਲ ਹੀ, ਇਸ ਜਗ੍ਹਾ ਤੇ ਪਿਆ ਸੀਗਾ ਵੱਡਾ ਨੀਲੇ ਰੰਗ ਦਾ ਸੀਗਾ ਲੋਹੇ ਦਾ, ਉਹ ਲੈ ਕੇ ਉਹ ਚਾਬੀ ਨਹੀਂ ਰੱਖੀ ਹੁੰਦੀ ਆ, ਚਾਬੀ ਆ ਪਈ ਰਹਿ ਆ ਗੱਲਾਂ ਲੈ ਕੇ। ਤੇ ਤੁਸੀਂ ਇਸ ਸੰਬੰਧ ਵਿੱਚ ਪ੍ਰਸ਼ਾਸਨ ਨੂੰ ਕੋਈ ਐਪਲੀਕੇਸ਼ਨ ਕੀਤੀ ਹੈ? ਹਾਂਜੀ, ਪ੍ਰਸ਼ਾਸਨ ਨੂੰ ਉਹਨਾਂ ਨੂੰ ਨਹੀਂ ਹਾਲੇ ਅਸੀਂ ਤੇ ਕੋਈ ਨਹੀਂ ਕੀਤੀ, ਕਿਉਂਕਿ ਸਾਨੂੰ ਹਾਲੇ ਪਤਾ ਹੀ ਲੱਗਣ ਦਿਆ ਸੀਗਾ ਕਿ ਹੋ। ਤੁਸੀਂ ਕਨਫਰਮ ਨਹੀਂ ਕੀਤਾ, ਦਰਖਾਸਤ ਦਿੱਤੀ ਨਹੀਂ? ਹਾਲੇ ਨਹੀਂ ਦਿੱਤੀ, ਹਾਲੇ ਦੇਣ ਲੱਗੇ। ਅੱਛਾ ਜੀ। ਕੋਈ ਰਾਤ ਦਾ ਫਿਰ ਜਦੋਂ ਰੌਲਾ ਪਿਆ ਕੋਈ ਪ੍ਰਸ਼ਾਸਨ ਵਾਲਾ ਆਇਆ ਇੱਥੇ ਕੋਈ? ਨਹੀਂ, ਹਾਲੇ ਕਿਸੇ ਨੂੰ ਪਤਾ ਹੀ ਨਹੀਂ ਲੱਗਾ ਕਿ ਕੁਛ ਕੀ ਹੋ ਗਿਆ ਕੀ ਨਹੀਂ ਹੋਇਆ, ਹਾਲੇ ਤਾਂ ਠੀਕ ਹੈ।